ਸਤਿ ਸ਼੍ਰੀ ਅਕਾਲ ਜੀ। ਹਮਦਰ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ ਤੇ ਅੱਜ ਅਸੀਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਜਿਸ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿ ਸਾਲ 2023 ਖਤਮ ਹੋਣ ਜਾ ਰਿਹਾ, ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਲ ਦੇ ਅੰਤ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਇਸ ਸਾਲ ਟਰੂਡੋ ਸਰਕਾਰ ਦੇ ਵੱਲੋਂ ਕੀ ਪ੍ਰਾਪਤੀਆਂ ਨੇ ਜਿਹੜੀਆਂ ਉਹ ਹਾਸਲ ਕੀਤੀਆਂ ਗਈਆਂ ਨੇ ਤੇ ਇਸ ਸੰਬੰਧੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਮੈਂਬਰ ਆਫ ਪਾਰਲੀਮੈਂਟ ਬਰੈਂਪਟਨ ਵੈਸਟ ਤੋਂ ਕਮਲ ਖਹਿਰਾ ਜੀ। ਬਹੁਤ ਬਹੁਤ ਸਵਾਗਤ ਹੈ ਕਮਲ ਖਹਿਰਾ ਜੀ। ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ, ਠੀਕ ਹੋ ਤੁਸੀਂ? ਆਲ ਗੁੱਡ ਜੀ, ਚੜ੍ਹਦੀ ਕਲਾ ਦੇ ਅੰਦਰ, ਥੈਂਕ ਯੂ ਜੀ। ਤਾਂ ਅੱਜ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਇੱਥੋਂ ਸ਼ੁਰੂਆਤ ਕਰਨਾ ਚਾਹੂੰਗੀ ਕਿ ਸਾਲ 2023 ਜਿਵੇਂ ਕਿ ਖਤਮ ਹੋਣ ਜਾ ਰਿਹਾ ਹੈ ਤਾਂ ਇਸ ਸਾਲ ਟਰੂਡੋ ਸਰਕਾਰ ਦੇ ਵੱਲੋਂ ਕੀ ਅਚੀਵਮੈਂਟਸ ਨੇ ਜਿਹੜੀਆਂ ਉਹ ਹਾਸਲ ਕੀਤੀਆਂ ਗਈਆਂ ਨੇ? ਜੀ ਬਿਲਕੁਲ, ਆਈ ਥਿੰਕ ਇਹਦੇ ਅੰਦਰ ਦਾ ਕੰਟੈਕਸਟ ਬਹੁਤ ਜ਼ਰੂਰੀ ਹੈਗਾ। ਕਾਫੀ ਕੁਝ ਹੋਇਆ ਹੈਗਾ ਇਸ ਸਾਲ ਦੇ ਅੰਦਰ ਤੇ ਕਿਉਂਕਿ ਸਾਡੀ ਸਰਕਾਰ, ਜਿਵੇਂ ਤੁਸੀਂ ਜਾਣਦੇ ਹੈਗੇ, ਮੈਂ ਪਹਿਲਾਂ ਵੀ ਇਹਦੇ ਬਾਰੇ ਕਾਫੀ ਗੱਲ ਕੀਤੀ ਹੈਗੀ ਆ, ਹਮੇਸ਼ਾ ਹੀ ਆਪਣੀ ਕੈਨੇਡੀਅਨਸ ਦੇ ਲਈ, ਸਪੈਸ਼ਲੀ ਜਿਹੜੀ ਮਿਡਲ ਕਲਾਸ ਹੈਗੀ ਆ ਉਹਨਾਂ ਲਈ ਹਮੇਸ਼ਾ ਹੀ ਜਿਹੜੇ ਰਿਜ਼ਲਟਸ ਅਸੀਂ ਲੈ ਕੇ ਆਉਣੇ ਹੈਗੇ ਆ ਜੀ। ਤੇ ਜਿਹੜਾ ਸਾਡਾ ਰਿਜ਼ਲਟ ਹੈਗਾ ਬਿਕਾਜ਼ ਆਫ ਅਸੀਂ ਇੱਕ ਫਿਜ਼ੀਕਲੀ ਰਿਸਪੌਂਸਿਬਲ ਇਕਨੋਮਿਕ ਪਲਾਨ ਲੈ ਕੇ ਆਏ ਸੀਗੇ। ਯੂ ਵੋਂਟ ਬਿਲੀਵ ਜੀ, ਕੈਨੇਡਾ ਹੁਣ ਥਰਡ ਮੋਸਟ ਅਟਰੈਕਟਿਵ ਇਨਵੈਸਟਮੈਂਟ ਡੈਸਟੀਨੇਸ਼ਨ ਹੈਗੀ ਆ ਇਨ ਦ ਵਰਲਡ। ਆਈ ਥਿੰਕ ਇਹ ਕਿਉਂਕਿ ਅਸੀਂ ਇਹ ਜਿਹਾ ਐਟਮੋਸਫੇਅਰ ਲੈ ਕੇ ਆਏ ਹੈਗੇ ਕੈਨੇਡਾ ਦੇ ਅੰਦਰ, ਕਿਉਂਕਿ ਜਿਹੜੀਆਂ ਹੋਰ ਇਨਵੈਸਟਮੈਂਟਸ ਨੇ ਉਹ ਇੱਥੇ ਕੈਨੇਡਾ ਦੇ ਅੰਦਰ ਆ ਕੇ ਇਨਵੈਸਟ ਕਰਨਾ ਚਾਹੁੰਦੀਆਂ ਨੇ। ਨਾਲ ਹੀ ਨਾਲ ਜੀ ਕੈਨੇਡਾ ਦੇ ਅੰਦਰ ਵੀ ਹੈਵ ਵਨ ਆਫ ਦ ਲੋਐਸਟ ਡੈਫਿਸਿਟ ਇਨ ਦ G7, ਲੋਐਸਟ ਡੈਟ ਟੂ GDP ਇਨ ਦ G7 ਤੇ ਜਿਹੜੀ ਕਿ OECD ਤੇ IMF ਹੈਗੇ ਨੇ ਉਹ ਪ੍ਰੋਜੈਕਟ ਕਰ ਰਹੇ ਹੈਗੇ ਨੇ ਕਿ ਕੈਨੇਡਾ ਦੇ ਅੰਦਰ ਸਭ ਤੋਂ ਸਟਰੋਂਗ ਇਕਨੋਮਿਕ ਗਰੋਥ ਹੋਣੀ ਹੈਗੀ ਆ ਜਿੰਨੀਆਂ ਵੀ G7 ਕੰਟਰੀਆਂ ਨੇ ਇਨ 2024। ਇਹ ਸਭ ਕਾਤੇ ਹੈਗਾ ਆ ਬਿਕਾਜ਼ ਸਾਡੀ ਸਰਕਾਰ ਹਮੇਸ਼ਾ ਹੀ were there to support Canadians ਜੀ, ਜਦ ਲੋੜ ਹੁੰਦੀ ਆ, at the same time making sure ਅਸੀਂ ਉਹੋ ਜਿਹੀਆਂ ਕੰਡੀਸ਼ਨਸ ਕੈਨੇਡਾ ਦੇ ਅੰਦਰ ਲੈ ਕੇ ਆ ਰਹੇ ਹੈਗੇ ਆ that is going to actually grow our economy। ਤੇ ਆਪਾਂ ਦੇਖਿਆ ਹੈਗਾ ਆਈ ਮੀਨ ਗਲੋਬਲ ਇਨਫਲੇਸ਼ਨ ਪਾਰਟਿਕੂਲਰਲੀ ਜੇ ਕੋਵਿਡ ਤੋਂ ਦੌਰਾਨ ਆਪਾਂ ਦੇਖਿਆ ਸੀਗਾ ਇਟਸ ਬੀਨ ਵੈਰੀ ਚੈਲੰਜਿੰਗ, ਬਟ ਹੁਣ ਉਹ ਗਲੋਬਲ ਇਨਫਲੇਸ਼ਨ ਹੁਣ ਘਟ ਡਾਊਨ ਟੂ 3.1 ਹੋ ਗਈ ਹੈਗੀ ਆ ਜਿਹੜੀ ਕਿ 8.1% ਸੀਗੀ। ਤੇ so this is a really good news, unemployment rate some of the lowest in the world, 1 million jobs create ਹੋਈਆਂ ਨੇ ਜਿਹੜੀਆਂ ਕਿ ਪੈਂਡੈਮਿਕ ਤੋਂ ਪਹਿਲਾਂ ਵੀ ਨਹੀਂ ਸੀਗੀਆਂ। so we're very happy ਕਿਉਂਕਿ ਇਹ ਰਿਜ਼ਲਟ ਹੈਗਾ ਆ ਨਾਲ ਦੇ ਨਾਲ ਬਿਕਾਜ਼ ਅਸੀਂ ਇਨਵੈਸਟਮੈਂਟ ਕੀਤੀਆਂ ਹੈਗੀਆਂ ਕੈਨੇਡੀਅਨਸ ਦੇ ਨਾਲ, ਰਾਈਟ? ਜੇ ਤੁਸੀਂ ਦੇਖੋ ਇਨਵੈਸਟਮੈਂਟਸ ਇਨ ਚਾਈਲਡ ਕੇਅਰ, investments in dental care, investments in housing, investment in our economy and in our environment, ਇਹ ਜਿਹੜੀਆਂ ਸਾਡੀਆਂ ਬਹੁਤ ਹੀ ਵੱਡੇ ਜਿਹੜੇ ਪੱਧਰ ਹੈਗੇ ਨੇ, it's because we're leading the country in this work। one thing ਮੈਂ ਹਮੇਸ਼ਾ ਕਾਫੀ ਪ੍ਰਾਊਡ ਹੁੰਨੀ ਆ ਕਿ 2015 ਦੇ ਅੰਦਰ ਸਾਡੀ ਸਰਕਾਰ ਜਦ ਆਈ ਸੀਗੀ, ਜਦ ਅਸੀਂ ਲੋਅਰ ਟੈਕਸਸ ਕੀਤੇ ਸੀਗੇ ਮਿਡਲ ਕਲਾਸ ਫੈਮਲੀਜ਼ ਦੇ ਨਾਲ, ਅਸੀਂ ਬਹੁਤ ਹੀ ਵੱਡਾ ਕੀ ਕਹਿੰਦੇ ਹੈਗੇ ਆ ਟਾਰਗੇਟ ਰੱਖਿਆ ਸੀਗਾ ਕਿ ਆਪਾਂ ਚਾਈਲਡ ਕੇਅਰ ਜਿਹੜੀਆਂ ਹੈਗੀਆਂ ਫੀਸ ਆਪਾਂ ਕਿਵੇਂ ਘੱਟ ਕਰ ਸਕਦੇ ਹੈਗੇ ਆ। ਅਸੀਂ ਕੈਨੇਡਾ ਚਾਈਲਡ ਬੈਨੀਫਿਟ ਲੈ ਕੇ ਆਏ ਤੇ ਉਹ ਤੋਂ ਬਾਅਦ ਜੀ ਹੁਣ ਅਸੀਂ ਐਵਰੀ ਸਿੰਗਲ ਪ੍ਰੋਵਿੰਸ ਅਤੇ ਟੈਰੀਟੋਰੀ ਦੇ ਨਾਲ ਚਾਈਲਡ ਕੇਅਰ ਡੀਲ ਸਾਈਨ ਕੀਤੀ ਹੈਗੀ ਆ ਫॉर $10 a day ਚਾਈਲਡ ਕੇਅਰ। ਤੇ ਇਹਦੇ ਨਾਲ ਜਿਹੜੀਆਂ ਆਲਮੋਸਟ ਹਾਫ ਜਿਹੜੀਆਂ ਪ੍ਰੋਵਿੰਸਸ ਹੈਗੀਆਂ ਨੇ ਉਹਨਾਂ ਲਈ ਆਲਰੇਡੀ ਉਹ ਆਪਣਾ ਟਾਰਗੇਟ $10 a day ਚਾਈਲਡ ਕੇਅਰ ਮੀਟ ਕਰ ਚੁੱਕੀਆਂ ਨੇ ਤੇ ਐਂਡ ਦ ਰੈਸਟ ਆਫ ਦਮ ਅਸੀਂ ਦੇਖਿਆ ਹੈਗਾ ਅੱਧੇ ਤੋਂ ਜ਼ਿਆਦਾ ਜਿਹੜੀ ਚਾਈਲਡ ਕੇਅਰ ਦੀ ਫੀਸ ਸੀਗੀਆਂ ਉਹ ਕੱਟ ਹੋ ਚੁੱਕੀਆਂ ਨੇ। So I think these are real tangible results ਜੀ, ਜਿਹਦੇ ਕਰਕੇ you won't believe ਜੀ ਕਿ ਜਿਹੜੀ participation labor force ਦੇ ਅੰਦਰ ਜਿਹੜੀ ਔਰਤਾਂ ਦੀ ਹੈਗੀ ਆ, it's the highest it's ever been। ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਜਿਹੜੀ ਚਾਈਲਡ ਕੇਅਰ ਦੇ ਅੰਦਰ ਇਨਵੈਸਟਮੈਂਟ ਹੁੰਦੀ ਹੈ ਨਾ ਹੀ ਸਿਰਫ ਫੈਮਲੀਜ਼ ਲਈ ਵਧੀਆ ਨੇ for affordability standpoint, but ਇਹ ਆਪਣੀ economy ਲਈ ਬਹੁਤ ਵਧੀਆ ਨੇ because ਇਹ more women in the workforce than ever before in the G7, and I know this is going to make a huge difference in the lives of so many Canadians। ਜੀ ਤੇ ਕਮਲ ਜੀ, ਜੇਕਰ ਹਾਊਸਿੰਗ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਦੇ ਵਿੱਚ ਇਸ ਸਮੇਂ ਹਾਊਸਿੰਗ ਦੀ ਜਿਹੜੀ ਬਹੁਤ ਪ੍ਰੋਬਲਮ ਚੱਲ ਰਹੀ ਆ, ਤਾਂ ਸਰਕਾਰ ਦੇ ਵੱਲੋਂ ਉਹਨੂੰ ਲੈ ਕੇ ਕੀ ਕੁਝ ਕੀਤਾ ਜਾਵੇਗਾ ਜਾਂ ਕੀਤਾ ਗਿਆ ਆ? I mean housing ਇੱਕ ਬਹੁਤ ਹੀ ਵੱਡੀ ਜਿਹੜਾ ਇਸ਼ੂ ਹੈਗਾ, ਸਾਡੀ ਸਰਕਾਰ ਕਾਫੀ ਸਾਲਾਂ ਤੋਂ ਉਹਦੇ ਤੇ ਕੰਮ ਕਰ ਰਹੀ ਹੈਗੀ, ਪਰ ਜਿਹੜਾ ਇਹ ਟਾਰਗੇਟਡ ਸਪੋਰਟ ਇਸ ਸਾਲ ਤੋਂ ਅਸੀਂ ਲੈ ਕੇ ਆਏ ਹੈਗੇ ਅਸੀਂ $4 billion ਜਿਹੜਾ ਕਿ ਆਪਣਾ ਹਾਊਸਿੰਗ ਐਕਸੈਲਰੇਟਰ ਫੰਡ ਸੀਗਾ ਉਹਦੇ ਨਾਲ ਇਨਵੈਸਟਮੈਂਟ ਕੀਤੀ। ਤੇ you won't believe
municipalities after municipalities ਅਸੀਂ ਉਹ ਦੇਖ ਰਹੇ ਹੈਗੇ ਕਿ ਇਹ ਡੀਲ ਸਾਈਨ ਹੋ ਰਹੀਆਂ ਨੇ ਇਨ ਫੈਕਟ ਆਹੀ ਹਫਤੇ ਮਿਸਿਸਾਗਾ ਦੇ ਅੰਦਰ ਮਿਲੀਅਨਸ ਆਫ ਡਾਲਰਸ ਦੀ ਡੀਲ ਸਾਈਨ ਹੋਈ ਹੈਗੀ ਆ ਬ੍ਰੈਂਟਨ ਦੇ ਅੰਦਰ ਜਸਟ ਫਿਊ ਮੰਥਸ ਅਗੋ ਸਾਡੇ ਪ੍ਰਧਾਨ ਮੰਤਰੀ ਆਪਣੇ ਹਾਊਸਿੰਗ ਮੰਤਰੀ ਇੱਥੇ ਆਏ ਸੀਗੇ ਜਿਨ੍ਹਾਂ ਦੇ ਨਾਲ ਅਸੀਂ ਆਹ ਡੀਲ ਸਾਈਨ ਕੀਤੀ ਹੈਗੀ ਆ ਕਿਲੋਨਾ ਦੇ ਅੰਦਰ BC ਦੇ ਅੰਦਰ ਕੈਲਗਰੀ ਦੇ ਅੰਦਰ ਕਿਉਂਕਿ ਸਾਨੂੰ ਪਤਾ ਹੈਗਾ ਜਦ ਜੇ ਅਸੀਂ ਇਹ ਮੋਰ ਹਾਊਸਿੰਗ ਲੈ ਕੇ ਆਉਣੀ ਹੈਗੀ ਆ we need to work with municipalities we need to work with them to make sure ਕਿ ਕਿਹੜੀਆਂ ਜ਼ਰੂਰਤਾਂ ਨੇ ਜਿਹੜੀਆਂ ਕਿ ਉਹਨਾਂ ਨੂੰ ਲੋੜ ਹੈਗੀ ਆ and we work with them to make sure close to 100,000 new homes are being built because of ਇਹ investment ਦੇ ਨਾਲ ਹੀ ਨਾਲ we also know this is part of our bigger ਜਿਹੜੀ national housing strategy ਹੈਗੀ ਆ ਉਹਦੇ ਨਾਲ ਅਸੀਂ ਲੈ ਕੇ ਆਏ ਸੀਗੇ ਨਾਲ ਦੀ ਨਾਲ ਜਿਹੜੀ ਕਿ ਆਪਣੇ ਕੰਸਟਰਕਸ਼ਨ ਜਿਹੜੇ ਰੈਂਟਲ ਅਪਾਰਟਮੈਂਟਸ ਦੇ ਹੈਗੇ ਆ ਅਸੀਂ ਜਿਹੜੀ GST ਲੱਗਦੀ ਹੁੰਦੀ ਹੈ ਕੰਸਟਰਕਸ਼ਨ ਦੇ ਅੰਦਰ ਉਹ ਅਸੀਂ ਕੱਟ ਕਰਤੀ ਕਿਉਂਕਿ ਆਪਾਂ ਦੇਖਿਆ ਕਿ ਹੈਗਾ ਜੀ ਜਿਹੜੇ ਗਲੋਬਲ ਇਨਫਲੇਸ਼ਨ ਤੋਂ ਬਾਅਦ ਕਾਸਟ ਆਫ ਐਵਰੀਥਿੰਗ ਇਜ਼ ਰੀਅਲੀ ਐਕਸਪੈਂਸਿਵ ਰਾਈਟ ਜੀ ਤੇ ਆਹ ਅਸੀਂ ਬਿਲਡਰਸ ਦੇ ਨਾਲ ਪੁੱਛਿਆ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈਗੀ ਜਿਹਦੇ ਨਾਲ ਤੁਸੀਂ ਐਕਸੈਲਰੇਟ ਕਰ ਸਕਦੇ ਹੈਗੇ ਹੋ ਜਿਹੜੇ ਕਿ ਹਾਊਸਿੰਗ ਬਿਲਡ So one of the very important pillars ਜੀ ਉਹਦੇ ਨਾਲ ਹੈਗਾ ਆ to cut the GST ਕੀਤਾ ਮੈਂ HST ਦੀ ਗੱਲ ਕਰਨੀ ਸੀਗੀ because this is really changing how houses are being built throughout the country ਤੇ ਨਾਲ ਹੀ ਨਾਲ ਬਹੁਤ ਜ਼ਰੂਰੀ ਹੈ ਕਿ ਜਿਹੜੀ ਹਾਊਸਿੰਗ ਨੇ that they're built close to transit ਜੇ ਤੁਸੀਂ ਬ੍ਰੈਂਪਟਨ ਵੈਸਟ ਦੀ ਗੱਲ ਕਰੋ ਜਿਹੜੀ ਮੇਰੀ ਆਪ ਦੀ ਰਾਈਡਿੰਗ ਹੈਗੀ ਆ ਜਿਹੜੀ ਮਾਊਂਟ ਪਲੇਜ਼ੈਂਟ ਏਰੀਆ ਹੈਗਾ ਆ ਜਿੱਥੇ ਅਸੀਂ ਇਹ ਇਨਵੈਸਟਮੈਂਟਸ ਲੈ ਕੇ ਆਏ ਹੈਗੇ ਆ there's been 200 ਯੂਨਿਟਸ ਦਾ ਹੁਣੇ ਇਨਵੈਸਟਮੈਂਟ ਹੋਈ ਹੈਗੀ ਆ 400 ਯੂਨਿਟ ਦੀ ਪਹਿਲਾਂ 2 ਸਾਲ ਪਹਿਲਾਂ ਹੋਈ ਸੀਗੀ and it's right next to a GO station so that's the way to think ਜੀ ਆਪਾਂ ਕਿੱਥੇ ਘਰ ਬਣਾਉਣੇ ਹੈਗੇ ਕਿਵੇਂ ਐਕਸੈਲਰੇਟ ਕਰਨੇ ਹੈਗੇ ਆ ਤੇ ਇੱਕ ਜਿਹੜੀ ਬਹੁਤ ਹੀ ਜਿਹੜੀ ਕਿ ਸਭ ਤੋਂ ਚੈਲੰਜਿੰਗ ਚੀਜ਼ ਮੈਨੂੰ ਲੱਗਦਾ ਸਾਰਿਆਂ ਕੈਨੇਡੀਅਨਸ ਦੇ ਲਈ ਹੈਗੀ ਆ ਕਿਉਂਕਿ ਜਦ ਤੁਹਾਡੇ ਮੌਰਗੇਜ ਜਿਹੜੀਆਂ ਕਿ ਰਿਨਿਊਅਲ ਆਉਂਦੀਆਂ ਨੇ ਜਾਂ ਤੁਸੀਂ ਇੰਟਰਸਟ ਰੇਟ ਦੇਖਦੇ ਹੈਗੇ ਹੋ that's rising that is an ਆਮ ਆਦਮੀ ਨੂੰ ਆਪਾਂ ਪਤਾ ਹੈ ਕਿੰਨਾ ਚੈਲੰਜ it's been happening on them because of ਜਦ ਇਨਫਲੇਸ਼ਨ ਆਪਾਂ ਘੱਟ ਕਰਨੀ ਹੈਗੀ ਆ we need to put in those measures ਤੇ one of the things that we have done ਜੀ ਜਿਹੜਾ ਕਿ ਹੁਣੇ fall economic statement ਸਾਡੀ ਸਰਕਾਰ ਲੈ ਕੇ ਆਈ ਹੈਗੀ ਆ ਉਹਦੇ ਅੰਦਰ ਅਸੀਂ ਇੱਕ ਕੈਨੇਡਾ mortgage charter ਲੈ ਕੇ ਆ ਰਹੇ ਹੈਗੇ ਆ this is to ensure ਕਿ ਆਪਾਂ tailored mortgage relief ਦੇ ਸਕੀਏ ਜਿਹੜੀਆਂ ਲੋਕਾਂ ਨੂੰ ਲੋੜ ਹੈਗੀ ਹੈ working with the banks right so ਤੁਹਾਨੂੰ ਜੇ ਕੋਈ lump sum payment ਤੁਸੀਂ ਦੇ ਸਕਦੇ ਹੈਗੇ ਹੋ ਤੁਹਾਨੂੰ ਕਿਸੇ ਚੀਜ਼ ਦੀ extension ਦੀ ਲੋੜ ਹੈਗੀ ਆ ਜੇ ਤੁਸੀਂ ਆਪਣੀ waive ਕਰਨਾ ਚਾਹੁੰਦੇ ਹੈਗੇ ਹੋ fees this is a really game changer mortgage ਜਿਹੜਾ charter ਹੈਗਾ ਆ working with the banks to make sure ਕਿ ਆਪਾਂ ਆਮ ਆਦਮੀ ਦੀ ਜੀ ਹੋਰ ਕਿਵੇਂ help ਕਰ ਸਕਦੇ ਹੈਗੇ ਆ we know we need to do a lot more when it comes to housing but ਜਿਹੜੀ ਮੈਂ growth and I think you would attest to this as well throughout the country ਦੇਖ ਰਹੀ ਹੈਗੀਆਂ working with municipalities ਕਿਉਂਕਿ ਆਪਾਂ ਨੂੰ ਪਤਾ ਆ ਆਪਾਂ ਨੂੰ make sure municipalities ਨੂੰ ਸਭ ਤੋਂ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਕਮਿਊਨਿਟੀ ਚ ਕਿਹੜੀ ਨੀਡ ਹੈਗੀ ਆ ਤੇ ਕਿੱਥੇ ਉਹਨਾਂ ਨੂੰ challenges ਹੈਗੇ ਆ so we work directly with them Brampton ਦੇ ਅੰਦਰ Mississauga ਦੇ ਅੰਦਰ and we're going to work throughout the country to make sure we're getting more housing built in this country ਜੀ ਬਿਲਕੁਲ ਜੇਕਰ ਹੁਣ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਹੈਲਥ ਡਿਪਾਰਟਮੈਂਟ ਦੇ ਵਿੱਚ ਰੀਸੈਂਟਲੀ ਡੈਂਟਲ ਕੇਅਰ ਪ੍ਰੋਗਰਾਮ ਲਾਂਚ ਕੀਤਾ ਗਿਆ ਆ ਤਾਂ ਉਸ ਬਾਰੇ ਕੁਝ ਜਾਣਕਾਰੀ ਸਾਂਝੀ ਕਰ ਸਕਦੇ ਹੋ ਜੀ ਬਿਲਕੁਲ ਇਹ ਬਹੁਤ ਹੀ ਵੱਡੀ ਤੇ ਬਹੁਤ ਹੀ ਸਿਗਨੀਫੀਕੈਂਟ ਇਨਵੈਸਟਮੈਂਟ ਹੈਗੀ ਜੀ ਮੈਂ ਜਦ ਆਪਣਾ ਲਾਸਟ ਈਅਰ ਇਹ ਇੰਟਰਵਿਊ ਹਮਦਰਦ ਟੀਵੀ ਨਾਲ ਕੀਤਾ ਸੀਗਾ ਮੈਂ ਇਹਦੇ ਬਾਰੇ ਦੱਸਿਆ ਸੀਗਾ ਕਿਉਂਕਿ ਅਸੀਂ ਇਸ ਟਾਈਮ ਇਹ ਪ੍ਰੋਗਰਾਮ ਹਾਲੇ ਲਾਂਚ ਕਰ ਰਹੇ ਸੀਗੇ ਸੋ ਵੈਰੀ ਹੈਪੀ ਟੂ ਸੇ ਕਿ ਕੈਨੇਡਾ ਦੇ ਅੰਦਰ ਕੈਨੇਡਾ ਡੈਂਟਲ ਕੇਅਰ ਪਲਾਨ ਸਾਡੀ ਫੈਡਰਲ ਲਿਬਰਲ ਸਰਕਾਰ ਨੇ ਲਾਂਚ ਕਰ ਦਿੱਤਾ ਹੈਗਾ ਜੀ ਜੇ ਤੁਸੀਂ ਦੇਖਦੇ ਹੈਗੇ ਹੋ ਚਾਰਾਂ ਵਿੱਚੋਂ ਇੱਕ ਜਿਹੜੇ ਕਿ ਫੈਮਿਲੀ ਹੈਗੀ ਆ ਜਾਂ ਕੈਨੇਡੀਅਨ ਹੈਗਾ ਆ ਜਿਨ੍ਹਾਂ ਕੋਲ ਉਹ ਕਦੇ ਡੈਂਟਿਸਟ ਕੋਲ ਗਏ ਨਹੀਂ ਸੋ ਵੀ ਨੀਡ ਟੂ ਮੇਕ ਸ਼ੋਰ ਕਿ ਆਪਾਂ ਇਹ ਜਿਹੜਾ ਕਿ ਬਹੁਤ ਹੀ ਵੱਡਾ ਚੈਲੰਜ ਹੈਗਾ ਆ ਇਹਨੂੰ ਦੂਰ ਕਰੀਏ ਇਸ ਦੇ ਕਰਕੇ ਸਭ ਤੋਂ ਪਹਿਲਾਂ ਅਸੀਂ ਇੱਕ ਇੰਟਰਮ ਮੈਜਰ ਲੈ ਕੇ ਆਏ ਸੀਗੇ ਜਿਹੜਾ ਕਿ ਇੰਪਲੀਮੈਂਟ ਹੋਇਆ ਸੀਗਾ ਬੱਚਿਆਂ ਦੇ ਨਾਲ ਇਹ ਜਿਹੜਾ ਕਿ ਲਾਸਟ ਈਅਰ ਇੰਪਲੀਮੈਂਟ ਹੋਇਆ ਸੀਗਾ ਤੇ ਯੂ ਵੋਂਟ ਬਲੀਵ ਜੀ ਇਹਦੇ ਨਾਲ 250,000 ਜਿਹੜੇ ਬੱਚੇ ਸੀਗੇ ਪਹਿਲੀ ਵਾਰ ਉਹ ਡੈਂਟਿਸਟ ਦੇ ਕੋਲ ਗਏ ਸੀਗੇ ਪਹਿਲੀ ਵਾਰ so you can just see the change and the ਕਿੰਨੀ significant investment ਹੈਗੀ ਆ but I'm very happy to say ਜੀ ਸਾਡੀ ਫੈਡਰਲ ਸਰਕਾਰ ਦਾ ਕੈਨੇਡਾ ਡੈਂਟਲ ਕੇਅਰ ਪਲਾਨ ਲਾਂਚ ਹੋ ਚੁੱਕਿਆ ਹੈਗਾ ਆ ਇਹਦੇ ਨਾਲ ਜਿੰਨੇ ਵੀ ਕੈਨੇਡੀਅਨਸ ਹੈਗੇ ਕਿ ਜਿਹਨਾਂ ਕੋਲ ਇੰਸ਼ੋਰੈਂਸ ਨਹੀਂ ਹੈਗੀ ਜੀ ਜਿਹੜੇ ਕਿ ਅਨਇੰਸ਼ੋਰਡ ਕੈਨੇਡੀਅਨਸ ਹੈਗੇ ਨੇ ਜਿਹੜੇ ਕਿ $90,000 ਤੋਂ ਉਹਨਾਂ ਦੀ ਘੱਟ ਇਨਕਮ ਹੈਗੀ ਆ which is a lot of middle class Canadians ਉਹਨਾਂ ਨੂੰ ਹੁਣ ਡੈਂਟਲ ਕੇਅਰ ਫ੍ਰੀ ਮਿਲੂਗਾ
ਪਰ ਇਹ ਜਿਹੜਾ ਪ੍ਰੋਗਰਾਮ ਫੇਜ਼ ਆਊਟ ਹੋ ਰਿਹਾ ਹੈਗਾ ਆ 1 by 1 ਜੀ। ਸੋ ਪਹਿਲਾਂ ਆਪਣੇ ਆਪਣੇ ਜਿਹੜੇ ਬਜ਼ੁਰਗ ਹੈਗੇ ਆ, ਜਿਹੜੇ ਕਿ 올ਡਰ ਬਜ਼ੁਰਗ ਹੈਗੇ ਆ, ਉਹਨਾਂ ਦਾ ਇੰਪਲੀਮੈਂਟ ਹੋਗਾ। then with persons with disabilities ਤੇ end of next year ਜੀ every single Canadian ਜਿਨ੍ਹਾਂ ਕੋਲ ਜਿਹੜੇ ਕਿ ਪੈਰਾਮੀਟਰ ਮਿਲਦੇ ਹੈਗੇ, ਜਿਹਨਾਂ ਕੋਲ ਇੰਸ਼ੋਰੈਂਸ ਨਹੀਂ ਹੈਗੀ ਤੇ $90,000 ਤੋਂ ਘੱਟ ਬਣਾਉਂਦੇ ਹੈਗੇ ਆ, ਉਹ ਇਹ ਡੈਂਟਲ ਕੇਅਰ ਫ੍ਰੀ ਮੁਫਤ ਆਪਣਾ ਜੀ ਡੈਂਟਲ ਕੇਅਰ ਲੈ ਸਕਦੇ ਹੈਗੇ ਆ। ਇਹਦੇ ਨਾਲ ਜੀ particularly ਜੇ ਹੁਣ ਜਿਹੜਾ ਸਟਾਰਟ ਹੋਇਆ ਹੈਗਾ ਆ, ਇਹ ਜਿੰਨੇ ਵੀ ਬਜ਼ੁਰਗ ਹੈਗੇ ਆ ਜਿਹੜੇ ਕਿ 87 years ਦੀ ਏਜ ਤੇ ਹੈਗੇ ਨੇ, ਉਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ। ਸਰਵਿਸ ਕੈਨੇਡਾ ਤੁਹਾਨੂੰ ਡਾਇਰੈਕਟਲੀ ਤੁਹਾਡਾ ਆਪਣਾ ਤੁਹਾਨੂੰ ਮੇਲ ਕਰੂਗੀ ਤੁਹਾਡਾ ਪਰਸਨਲ ਕੋਡ, ਜਿਹਦੇ ਨਾਲ ਤੁਹਾਨੂੰ ਦੱਸੂਗੀ ਉਹ ਤੁਸੀਂ ਕਿਵੇਂ ਡੈਂਟਲ ਕੇਅਰ ਲੈ ਸਕਦੇ ਹੈਗੇ ਹੋ। then next month is going to be 75 plus, ਉਹ ਤੋਂ ਬਾਅਦ 65 plus, so it will roll out every single, so summer ਤੱਕ ਜੂਨ of next year ਤੱਕ ਜੀ ਆਪਣੇ ਸਾਰੇ ਬਜ਼ੁਰਗ ਜਿਹੜੇ ਕਿ ਡੈਂਟਲ ਕੇਅਰ ਹੈਗੇ ਆ ਉਹ ਕਵਰ ਹੋਣਗੇ, and end of next year it's going to be every single Canadian। ਜੀ, ਤਾਂ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਕੀਤਾ ਗਿਆ ਸਰਕਾਰ ਦੇ ਵੱਲੋਂ ਕਿ ਹਰੇਕ ਜਿਹੜਾ ਨਾਗਰਿਕ ਕਹਿ ਸਕਦੇ ਹਾਂ ਕੈਨੇਡਾ ਦਾ, ਉਹਨਾਂ ਨੂੰ ਇਹ ਸਹੂਲਤ ਪ੍ਰਦਾਨ ਹੋਊਗੀ ਜੀ। ਬਹੁਤ ਇਹ ਮੈਨੂੰ ਪਤਾ, ਮੈਂ ਕਾਫੀ ਚਿਰ ਮਿਨਿਸਟਰ ਸੀਨੀਅਰਸ ਰਹਿ ਚੁੱਕੀ ਹੈਗੀ ਹਾਂ, ਜਿਹੜਾ ਮੇਰਾ ਪਹਿਲਾ ਪੋਰਟਫੋਲੀਓ ਸੀਗਾ, ਤੇ one of the main things ਆਪਣੇ ਮੈਂ ਬਜ਼ੁਰਗਾਂ ਤੋਂ ਪੁੱਛਦੀ ਸੀਗੀ ਉਹਨਾਂ ਦਾ ਦੰਦਾਂ ਦਾ ਕੰਮ। ਆਪਾਂ ਸਾਰੇ ਜਾਣਦੇ ਹੈਗੇ ਆ, particularly ਆਪਣੀ ਪੰਜਾਬੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਅੰਦਰ ਕਿੰਨੇ ਲੋਕ ਹੈਗੇ ਨੇ ਜਿਹੜੇ ਕਿ ਇੰਡੀਆ ਪਾਕਿਸਤਾਨ ਜਾ ਕੇ ਆਪਣੇ ਦੰਦ ਆਪਣੇ ਡੈਂਚਰਸ ਉੱਥੇ ਲਾਉਣ ਦੀ ਕੋਸ਼ਿਸ਼ ਕਰਦੇ ਹੈਗੇ, ਕਿੰਨੇ ਪੈਸੇ ਉੱਥੇ ਲੈ ਕੇ ਜਾਂਦੇ ਹੈਗੇ ਆ। we know we need to do more, ਇਸੇ ਕਰਕੇ I'm very happy ਕਿ ਜਿਹੜਾ ਇਹ ਡੈਂਟਲ ਕੇਅਰ ਪਲਾਨ ਹੈਗਾ ਆ, particularly ਮੈਨੂੰ ਪਤਾ ਆ ਬਜ਼ੁਰਗਾਂ ਲਈ, ਆਪਣੇ persons with disabilities ਦੇ ਲਈ, ਤੇ ਜਿਨ੍ਹਾਂ ਵੀ ਲੋਕਾਂ ਨੂੰ ਕੈਨੇਡੀਅਨਸ ਨੂੰ ਜਿਨ੍ਹਾਂ ਕੋਲ ਇੰਸ਼ੋਰੈਂਸ ਨਹੀਂ ਹੈਗੀ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਜੀ ਡੈਂਟਲ ਕੇਅਰ oral health is health। ਜੇ ਤੁਸੀਂ ਸਪੈਸ਼ਲੀ ਜੇ ਤੁਸੀਂ ਹੋਰ ਵਲਨਰੇਬਲ ਹੁੰਦੇ ਹੈਗੇ, ਕਿਉਂਕਿ ਜਿਹੜਾ ਤੁਸੀਂ ਆਪਣੇ ਮੂੰਹ ਚ ਪਾਉਣਾ ਆ ਤੁਹਾਡਾ ਉਹੀ ਇਫੈਕਟ ਤੁਹਾਡੀ ਥਰੂ ਆਊਟ ਦ ਬੋਡੀ ਹੁੰਦਾ ਆ। ਮੈਂ ਤਾਂ ਆਪ ਨਰਸ ਰਹਿ ਚੁੱਕੀ ਹੈਗੀ ਆ, ਸੋ I'm very happy that this is a significant investment, ਇੰਨੀ ਵੱਡੀ ਇਨਵੈਸਟਮੈਂਟ ਹੈਗੀ ਆ। ਪਰ ਮੈਂ ਇਹਦੇ ਨਾਲ ਆਹ ਵੀ ਗੱਲ ਕਰਨਾ ਚਾਹੂੰਗੀ ਕਿ I think ਆਪਣੇ ਦਰਸ਼ਕਾਂ ਨੂੰ ਆ ਵੀ ਪਤਾ ਹੋਣਾ ਚਾਹੀਦਾ ਆ ਕਿ ਸਟੇਕ ਤੇ ਕੀ ਹੈਗਾ ਆ, ਕਿਉਂਕਿ ਜਿਹੜੇ ਆਪਾਂ ਦੂਜੀ ਪਾਰਟੀ ਦੇਖ ਰਹੇ ਹੈਗੇ ਆ, ਪੀਅਰ ਪੋਲੀਐਵ ਅਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਜੀ, ਉਹ ਇਹ ਡੈਂਟਲ ਕੇਅਰ ਪਲਾਨ ਨਹੀਂ ਚਾਹੁੰਦੇ, ਉਹ ਇਹ ਚਾਈਲਡ ਕੇਅਰ ਇਨਵੈਸਟਮੈਂਟ ਨਹੀਂ ਚਾਹੁੰਦੇ। ਇਨਫੈਕਟ ਅਸੀਂ 30 ਘੰਟੇ ਆਟਵਾ ਦੇ ਅੰਦਰ ਪਾਰਲੀਮੈਂਟ ਦੇ ਅੰਦਰ ਵੋਟ ਕੀਤੇ ਸੀਗੇ ਇਹ ਮੈਜਰਸ, ਤੇ ਐਵਰੀ ਸਿੰਗਲ ਜਿਹੜਾ ਮੈਜਰ ਅਸੀਂ ਲੈ ਕੇ ਆਏ ਹੈਗੇ ਆਪਣੇ ਬਜ਼ੁਰਗਾਂ ਦੇ ਲਈ, ਕੈਨੇਡਾ ਡੈਂਟਲ ਕੇਅਰ ਪਲਾਨ, ਚਾਈਲਡ ਕੇਅਰ, ਹਾਊਸਿੰਗ, ਇਹ ਸਾਰੇ ਉਹਨਾਂ ਨੇ ਪੋਜ਼ ਕੀਤੇ ਨੇ। So I think we should be very, very afraid of this Conservative Party of Canada, ਜਿਹੜਾ ਕਿ ਹਮੇਸ਼ਾ ਹੀ ਜਿਹੜੇ ਕਿ ਇਹ measures ਅਸੀਂ Canadians ਲਈ ਉਹਨਾਂ ਦੀ ਲਾਈਫ ਹੋਰ ਸੌਖੀ ਬਣਾਉਣ ਲਈ ਲੈ ਕੇ ਆ ਰਹੇ ਹੈਗੇ ਆ। We are opposing them every single time। ਜੀ, ਤੇ ਕਮਲ ਜੀ, ਕੀ ਫਿਊਚਰ ਦੇ ਵਿੱਚ ਡੈਂਟਲ ਕੇਅਰ ਹੈਲਥ ਪ੍ਰੋਗਰਾਮ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਗਰਾਮ ਸ਼ੁਰੂ ਕਰਨ ਦੀ ਸੋਚ ਰਹੀ ਹੈ ਸਰਕਾਰ? ਜੀ ਬਿਲਕੁਲ, ਜਿਹੜੇ ਤੁਸੀਂ ਇਨਫੈਕਟ ਜਿਹੜੀ ਬਹੁਤ ਹੀ ਵੱਡੀ ਇਨਵੈਸਟਮੈਂਟ ਸਾਡੀ ਸਰਕਾਰ ਨੇ ਇਹ ਸਾਲ ਕੀਤੀ ਹੈਗੀ ਆ, ਜਿਹੜਾ ਸਾਡੇ ਬਜਟ ਦੇ ਅੰਦਰ ਸੀਗਾ, ਉਹ ਸੀਗਾ $200 ਬਿਲੀਅਨ ਦੀ ਇਨਵੈਸਟਮੈਂਟ ਜੀ ਆਪਣੇ ਹੈਲਥ ਕੇਅਰ ਦੇ ਅੰਦਰ। ਇਹ ਸੀਗਾ ਜੀ, ਆਪਾਂ ਦੇਖਿਆ ਹੈਗਾ ਪੈਂਡੈਮਿਕ ਤੋਂ ਬਾਅਦ particularly ਕਿੰਨੇ ਜਿਹੜੇ ਗੈਪਸ ਤੇ ਚੈਲੰਜਸ ਰਹਿ ਚੁੱਕੇ ਨੇ ਆਪਣੇ ਹੈਲਥ ਕੇਅਰ ਦੇ ਅੰਦਰ to support our workforce, ਜਿਹੜੇ ਕਿ ਆਪਣੇ nurses ਨੇ, PSWs ਨੇ, but to also make sure ਕਿ ਜਿਹੜਾ ਇੱਕ ਬਹੁਤ ਹੀ ਵੱਡਾ ਇੱਕ ਗੈਪ ਬਣ ਗਿਆ ਸੀਗਾ ਸਰਜਰੀਜ਼ ਦੇ ਅੰਦਰ। ਆਪਾਂ ਦੇਖਿਆ ਹੈਗਾ ਆ ਲੋਕਾਂ ਨੂੰ ਕਿੰਨੀ ਵੇਟ ਕਰਨੀ ਪੈਂਦੀ ਸੀਗੀ। ਸੋ ਆਪਾਂ ਜਾਣਦੇ ਆ ਕਿ we need to prepare our healthcare system for the next future। ਇਸੇ ਕਰਕੇ ਸਾਡੀ ਸਰਕਾਰ ਨੇ $200 ਬਿਲੀਅਨ ਇਨਵੈਸਟ ਕੀਤਾ ਹੈਗਾ ਆ ਆਪਣੇ ਪ੍ਰੋਵਿੰਸਸ ਅਤੇ ਟੈਰੀਟੋਰੀਜ਼ ਦੇ ਨਾਲ, ਕਿਉਂਕਿ ਆਪਾਂ ਜਾਣਦੇ ਹੈਗੇ ਆ ਜਿਹੜੀ ਡਿਲੀਵਰੀ ਆਫ ਕੇਅਰ ਹੈਗੀ ਆ, ਜਿਹੜੀ ਡਿਲੀਵਰੀ ਆਫ ਹੈਲਥ ਕੇਅਰ ਹੈਗੀ ਆ, ਉਹ ਆਪਣੀ ਪ੍ਰੋਵਿੰਸਸ ਡਿਕਟੇਟ ਕਰਦੀਆਂ ਨੇ। ਪਰ ਅਸੀਂ ਉਹਨਾਂ ਨੂੰ $200 ਬਿਲੀਅਨ ਦਿੱਤਾ ਹੈਗਾ ਆ, ਤੇ ਅਸੀਂ ਉਹਨੂੰ ਡਾਇਰੈਕਟਲੀ ਕਿਹਾ ਹੈਗਾ ਜੇ ਤੁਹਾਡੀਆਂ ਇਹ ਤੁਹਾਨੂੰ ਅਕਾਊਂਟੇਬਿਲਿਟੀ ਵੀ ਚਾਹੀਦੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਦੇਖਿਆ ਹੈਗਾ ਆ ਕਿ ਅਸੀਂ ਪ੍ਰੋਵਿੰਸਸ ਨੂੰ ਪੈਸੇ ਦਿੰਦੇ ਹੈਗੇ ਆ, ਪਰ ਆਪਾਂ ਦੇਖਦੇ ਨਹੀਂ ਕਿ ਉਹ ਕਿੱਥੇ ਸਪੈਂਡ ਕਰਦੇ ਹੈਗੇ ਆ। ਸੋ ਵੀ ਹੈਵ ਟੂ ਬੀ ਵੈਰੀ ਡਾਇਰੈਕਟ ਕਿ ਸਾਨੂੰ ਡਾਟਾ ਚਾਹੀਦਾ ਹੈਗਾ ਆ ਕਿ ਆਹ ਇਨਵੈਸਟਮੈਂਟ ਦੇ ਨਾਲ ਇੰਨੇ ਲੋਕਾਂ ਦੀ ਦੀ ਹੈਲਪ ਹੋਈ ਹੈਗੀ ਆ। ਐਂਡ ਇਟ ਨੀਡਸ ਟੂ ਬੀ ਟ੍ਰਾਂਸਪੇਰੈਂਟ not just to the federal government, but it needs to be transparent to Canadians ਜੀ। ਸੋ ਜੇ ਤੁਸੀਂ ਦੇਖੋ ਆਪਣੇ ਹੈਲਥ ਕੇਅਰ ਵਰਕਫੋਰਸ ਦੇ ਨਾਲ ਨਰਸਿਸ ਲਈ, ਰਿਟੈਂਸ਼ਨ ਲਈ, ਰਿਕਰੂਟਮੈਂਟ ਲਈ ਜਿਹੜੇ ਕਿ ਲਾਸਿਸ ਹੋਏ ਸੀਗੇ ਆਪਣੇ ਨਰਸਿਸ, ਡਾਕਟਰਸ ਅਤੇ ਆਪਣੇ PSWs ਲਈ,
ਉਹਨਾਂ 'ਚ ਇਨਵੈਸਟਮੈਂਟ ਕੀਤੀ ਹੈਗੀ ਆ। ਜੇ ਤੁਸੀਂ ਦੇਖੋ ਡੇਟਾ ਬਹੁਤ ਹੀ ਜ਼ਰੂਰੀ ਹੈਗਾ। ਇੱਕ ਤਾਂ ਪਰਸਨਲ ਡੇਟਾ ਬਹੁਤ ਜ਼ਰੂਰੀ ਹੈਗਾ, ਤੁਹਾਡਾ ਹੈਲਥ ਪਰਸਨਲ ਡੇਟਾ। ਜੀ ਮੇਕ ਸ਼ੋਰ ਕਿ ਤੁਸੀਂ ਕਈ ਵਾਰ ਕੀ ਹੁੰਦਾ ਆ, ਤੁਸੀਂ ਤੁਹਾਡੀਆਂ 5-6 ਅਪਾਇੰਟਮੈਂਟਾਂ ਹੁੰਦੀਆਂ ਨੇ ਡਿਫਰੈਂਟ ਸਪੈਸ਼ਲਿਸਟ ਦੇ ਨਾਲ, ਜੀ ਪਰ ਉਹ ਡੇਟਾ ਤੁਹਾਡੇ ਨਾਲ ਟਰੈਵਲ ਨਹੀਂ ਕਰਦਾ। So I think it's really important that Canadians can have access to their own data. ਜੀ That's something that we're working on to make sure ਕਿ ਉਹ Canadians ਲਈ ਉਹ data ਬਹੁਤ ਜ਼ਰੂਰੀ ਹੈਗਾ, ਤੇ ਨਾਲ ਹੀ ਨਾਲ ਸਾਨੂੰ ਪਤਾ ਹੋਣਾ ਚਾਹੀਦਾ ਆ data throughout the country। ਸੋ ਆਪਾਂ ਕੰਪੇਅਰ ਕਰ ਸਕੀਏ ਕਿ ਕਿੱਥੇ ਜਿਹੜੀ ਇਨਵੈਸਟਮੈਂਟਸ ਨੇ, ਕਿੱਥੇ ਕੀ ਕੰਮ ਹੋ ਰਿਹਾ ਹੈਗਾ ਆ, ਕਿੱਥੇ ਲੋੜ ਹੈਗੀ ਆ। That is very patchwork ਬਿਲਕੁਲ right now, so that's something that we're working on। ਤੇ ਜੀ ਇਹ ਜਿਹੜੀ ਥਿੰਗ ਹੈਗੀ ਆ ਉਹ ਸੀਗੀ ਜੀ ਆਪਣੇ particularly ਆਪਣੇ ਬਜ਼ੁਰਗਾਂ ਦੇ ਲਈ to make sure ਕਿ ਆਪਾਂ aging at home, ਆਪਣੀ aging at dignity ਆਪਾਂ investments ਲੈ ਕੇ ਆਈਏ। In ਜੀ fact ਆਹੀ ਹਫਤੇ ਮੈਂ ਬਹੁਤ ਖੁਸ਼ ਸੀਗੀ ਕਿ ਅਸੀਂ close to $400,000 ਦਿੱਤਾ ਹੈਗਾ ਆ ਸੇਵਾ ਫੂਡ ਬੈਂਕ ਨੂੰ, ਜਿਹੜਾ ਆਪਣੀ ਇੱਕ ਪ੍ਰੈਕਟਿਸ ਉਹ ਐਨਹਾਂਸ ਕਰ ਰਹੇ ਹੈਗੇ, ਇੱਕ ਸੀਨੀਅਰਸ ਪ੍ਰੋਗਰਾਮ ਲੈ ਕੇ ਆ ਰਹੇ ਹੈਗੇ ਆ, ਜਿਹੜੇ ਬਜ਼ੁਰਗਾਂ ਨੂੰ ਦਿਨੇ 3 ਦਿਨ ਕੁਕਡ ਮੀਲਸ ਉਹ ਦੇ ਰਹੇ ਹੈਗੇ ਨੇ। ਸੋ ਆਪਾਂ ਚਾਹੁੰਦੇ ਹੈਗੇ ਬਜ਼ੁਰਗ ਨੂੰ how they can live in their homes longer, and that's one of the very innovative things that Seva Food Bank is doing, and ਬਹੁਤ ਖੁਸ਼ੀ ਹੈਗੀ ਕਿਉਂਕਿ ਮੈਂ ਇਹ ਪ੍ਰੋਗਰਾਮ implement start ਕੀਤਾ ਸੀਗਾ ਜਦ ਮੈਂ minister of senior ਸੀਗੀ, and I'm so glad that we're making those investments, ਤੇ ਸਾਡੀ community ਦੇ ਅੰਦਰ ਇਨਵੈਸਟਮੈਂਟਸ ਆ ਕਿਵੇਂ ਫਾਇਦਾ ਹੋ ਰਿਹਾ ਹੈਗਾ ਆ। ਬਿਲਕੁਲ ਬਹੁਤ ਵਧੀਆ ਗੱਲ ਹੈ ਕਿ ਜਿਹੜੇ ਲੋਕਾਂ ਦੀ ਸਹੂਲਤ ਦੇ ਲਈ ਬਹੁਤ ਕੁਝ ਸਰਕਾਰ ਦੇ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਨੇ ਜਿਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਤੇ ਕਮਲ ਜੀ, ਹੁਣ ਜੇਕਰ ਗੱਲ ਕੀਤੀ ਜਾਵੇ ਇਮੀਗ੍ਰੇਸ਼ਨ ਦੀ, ਤਾਂ ਹਰ ਸਾਲ ਵੱਡੀ ਤਾਦਾਦ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਹੜੇ ਉਹ ਕੈਨੇਡਾ ਦੇ ਵਿੱਚ ਪਹੁੰਚ ਰਹੇ ਨੇ, ਤੇ ਹਾਲ ਹੀ ਦੇ ਵਿੱਚ ਸਰਕਾਰ ਦੇ ਵੱਲੋਂ ਜਿਹੜਾ ਇਮੀਗ੍ਰੇਸ਼ਨ ਰੂਲਸ ਦੇ ਵਿੱਚ ਕੁਝ ਚੇਂਜਸ ਲਏ ਗਏ ਨੇ, ਜਿਵੇਂ ਕਿ GIC ਕਾਫੀ ਹੁਣ ਵਧਾ ਦਿੱਤੀ ਗਈ ਆ, ਤਾਂ ਉਹਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਹੁਣ ਕੀ ਅਸਰ ਪਵੇਗਾ ਉਹਦਾ? Look, I think ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਕੈਨੇਡਾ ਜੀ ਇੱਕ ਟੌਪ ਡੈਸਟੀਨੇਸ਼ਨ ਹੈਗੀ ਆ from talented students from across the globe। ਆਪਾਂ ਸਾਰੇ ਚਾਹੁੰਦੇ ਹੈਗੇ ਆ ਕਿ ਜਿੰਨੇ ਸਟੂਡੈਂਟਸ ਇੱਥੇ ਆ ਕੇ ਪੜ੍ਹਨਾ ਚਾਹੁੰਦੇ ਹੈਗੇ ਆ, ਇੱਥੇ ਆ ਕੇ ਪੜ੍ਹ ਕੇ ਆਪਣੀ PR ਲੈ ਕੇ they want to work here, and that's a good thing। I think that's a very good thing। ਆਪਾਂ ਦੇਖਿਆ ਹੈਗਾ ਕਿੰਨੇ ਸਾਰੇ success stories ਨੇ। ਮੈਨੂੰ ਜਦ ਵੀ ਕੋਈ ਕੁਐਸਚਨ ਪੁੱਛਦਾ ਹੁੰਦਾ, ਮੈਂ ਹਮੇਸ਼ਾ ਪਹਿਲਾਂ ਕਹਿੰਦੀ ਹੁੰਦੀ ਆ, ਮੈਂ ਕਿਹਾ ਆਪਣੀ ਓਨ ਆਰਗੇਨਾਈਜੇਸ਼ਨਸ ਦੇਖੀਏ, ਆਪਾਂ ਜੇ ਦੇਖੀਏ ਹੈ ਨਾ ਆਪਣੇ ਬਿਜ਼ਨੈਸ ਦੇ ਅੰਦਰ, I mean international students we have such good success stories ਕਿ ਕਿਉਂਕਿ ਆਪਾਂ ਨੂੰ ਪਤਾ ਹੈਗਾ ਆ ਇਹ ਆਪਣੀ ਕਮਿਊਨਿਟੀਜ਼ ਦੇ ਲਈ ਕਿੰਨਾ ਕੰਟਰੀਬਿਊਟ ਕਰਦੇ ਹੈਗੇ, ਆਪਣੀ ਇਕਨੋਮੀ ਵਿੱਚ ਕਿੰਨਾ ਕਰਦੇ ਹੈਗੇ, ਆਪਣੇ ਕਲਚਰਲ ਫੈਬਰਿਕ ਦੇ ਅੰਦਰ ਕਿੰਨਾ ਕੰਟਰੀਬਿਊਟ ਕਰਦੇ ਹੈਗੇ ਆ। ਜੀ ਜਿਹੜੇ ਅਸੀਂ ਆਹ ਚੇਂਜਸ ਲੈ ਕੇ ਆਏ ਹੈਗੇ ਆ ਇੰਟਰਨੈਸ਼ਨਲ ਸਟੂਡੈਂਟ ਦੇ ਅੰਦਰ ਹੈਗਾ ਆ, ਇਹ ਸਭ ਤੋਂ ਪਹਿਲਾਂ ਨਾ ਇਹ ਆਪਾਂ ਸਟ੍ਰੈਸ ਕਰ ਰਹੇ ਹੈਗੇ ਆ ਆਪਣਾ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ, ਪਹਿਲਾਂ ਤਾਂ ਟੂ ਪ੍ਰੋਟੈਕਟ ਸਟੂਡੈਂਟਸ। I think ਇਹ ਬਹੁਤ ਜ਼ਰੂਰੀ ਹੈਗਾ that we're actually protecting students, and we're also making sure ਕਿ ਜਿਹੜੇ bad actors ਨੇ, ਜਿਹੜੇ ਕਿ fraudulent ਕੰਮ ਹੋ ਰਿਹਾ ਹੈਗਾ ਆ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ, abuse ਹੋ ਰਿਹਾ ਹੈਗਾ ਆ, ਉਹ ਆਪਾਂ ਕਿਵੇਂ prevent ਕਰ ਸਕੀਏ। ਤੋ ਇਸ ਕਰਕੇ ਪਹਿਲਾਂ ਜੀ ਅਸੀਂ ਤਾਂ ਇੱਕ ਇੰਪਲੀਮੈਂਟ ਕਰ ਰਹੇ ਹਾਂ new letter of acceptance verification process, ਜਿਹੜਾ ਕਿ already start ਹੋ ਚੁੱਕਿਆ ਹੈਗਾ ਆ, ਕਿਉਂਕਿ ਤੁਹਾਨੂੰ ਯਾਦ ਹੋਗਾ ਕਿ ਸਾਲ there were many students ਜਿਹੜੇ ਕਿ fraudulent letter acceptance scheme ਚ ਫਸ ਗਏ ਸੀਗੇ। ਆਪਾਂ ਦੇਖਿਆ ਕਿੰਨਾ ਚੱਲ ਰਿਹਾ ਹੈਗਾ ਉਹਨਾਂ ਲਈ। So we're actually making that change to make sure ਕਿ ਪਹਿਲਾਂ ਤਾਂ ਜਿਹੜਾ ਕਿ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ ਲੈਟਰਸ ਦਾ, ਉਹਨੂੰ ਆਪਾਂ ਸਟਰੈਂਥਨ ਕਰ ਰਹੇ ਹੈਗੇ, ਜਿਹੜਾ ਕਿ ਆਲਰੇਡੀ ਹੁਣ ਸਟਾਰਟ ਹੋ ਚੁੱਕਿਆ ਹੈਗਾ ਆ, ਇੰਪਲੀਮੈਂਟ ਹੋ ਚੁੱਕਿਆ ਹੈਗਾ। ਹਾਂਜੀ, ਨਾਲ ਹੀ ਨਾਲ ਜੀ ਅਸੀਂ ਇੱਕ ਐਸਟੈਬਲਿਸ਼ ਕਰ ਰਹੇ ਹੈਗੇ ਆ recognized institutions framework। ਤੁਸੀਂ ਜਾਣਦੇ ਹੋਵੋਗੇ ਕਿ ਇਹ provinces and territories ਜਿਹੜੀਆਂ ਨੇ ਇਹ ਡਿਕਟੇਟ ਕਰਦੀਆਂ ਨੇ ਕਿ ਕਿਹੜੇ designated learning institutions ਨੇ। based on that ਜੀ ਉਹ ਸਾਨੂੰ ਕਹਿੰਦੇ ਜੀ XYZ ਕਾਲਜ ਤੇ ਅਤੇ ਯੂਨੀਵਰਸਿਟੀ ਦੇ ਨੇ ਇੰਨੇ ਬੱਚੇ ਕਰਨੇ ਹੈਗੇ ਆ, and then we issue। ਪਰ ਇਹਦੇ ਨਾਲ ਕਾਫੀ ਤੁਸੀਂ ਜਾਣਦੇ ਹੈਗੇ ਹੋ ਕਾਫੀ ਜਿਹੜੇ fraudulent colleges ਅਤੇ universities ਨੇ ਜਿਹੜੇ ਕਿ ਬੱਚੇ ਨੂੰ ਵੀ ਅਬਿਊਜ਼ ਕਰ ਰਹੇ ਹੈਗੇ ਨੇ ਤੇ ਗਵਰਨਮੈਂਟ ਨੂੰ ਵੀ ਅਬਿਊਜ਼ ਕਰ ਰਹੇ ਹੈਗੇ ਆ। So we're working directly with provinces and territories ਤੇ establish ਕਰ ਰਹੇ ਹੈਗੇ ਕਿ ਜਿਹੜੇ ਕਿ recognized institutions ਨੇ ਤੇ ਆਹ framework ਜਿਹੜਾ ਕਿ working with provinces, ਕਿਉਂਕਿ ਅਸੀਂ ਇਕੱਲਾ ਨਹੀਂ ਕੰਮ ਕਰ ਸਕਦੇ, we need to have provinces and territories on board to do this work, ਤੇ ਅਸੀਂ ਆਹ framework ਲੈ ਕੇ ਆ ਰਹੇ ਹੈਗੇ ਆ ਅਗਲੇ ਸਾਲ। ਤੇ ਨਾਲ ਹੀ ਨਾਲ ਜੀ ਜਿਹੜਾ ਕਿ ਅਸੀਂ ਪੂਰਾ ਹੀ ਜਿਹੜਾ ਇਹ ਅਸੈਸਮੈਂਟ ਕ੍ਰਾਈਟੇਰੀਆ ਹੈਗਾ ਆ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਾ,
ਅਸੀਂ ਉਹਨੂੰ ਇੱਕ ਫੁੱਲ ਅਸੈਸਮੈਂਟ ਕਰ ਰਹੇ ਹੈਗੇ ਕਿ ਕਿਹੜੀ ਚੀਜ਼ਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਹੈਗੀਆਂ ਇਹ ਪ੍ਰੋਗਰਾਮ ਦੇ ਅੰਦਰ, ਤੇ ਕਿਹੜੀਆਂ ਚੀਜ਼ਾਂ ਨੇ ਕਿ ਜਿਹੜੀਆਂ ਨਹੀਂ ਕੰਮ ਕਰ ਰਹੀਆਂ। ਬਿਕਾਜ਼ ਆਪਾਂ ਆ ਵੀ ਜਾਣਦੇ ਹੈਗੇ ਆਈ ਮੀਨ ਵੀ ਨੋ ਸੋ ਮੈਨੀ ਇੰਟਰਨੈਸ਼ਨਲ ਸਟੂਡੈਂਟਸ ਜਿਹਨਾਂ ਨੂੰ ਕਿੰਨੇ ਚੈਲੰਜ ਆਉਂਦੇ ਹੈਗੇ ਨੇ ਜਦ ਇਹ ਕੈਨੇਡਾ ਦੇ ਅੰਦਰ ਆਉਂਦੇ ਹੈਗੇ ਆ। ਸੋ we're making sure that ਅਸੀਂ ਉਹ ਸਟੈਪਸ ਲੈ ਰਹੇ ਹੈਗੇ to ensure that they have all financially prepared ਹੋਣ। So that's why we had to increase that to make sure ਕਿ ਪਹਿਲੀ ਤਾਂ ਉਹਨਾਂ ਨੂੰ ਬਹੁਤ ਜ਼ਰੂਰੀ ਹੈਗਾ that they are financially prepared ਜੇ ਤੁਸੀਂ ਕਿਸੇ ਨਵੀਂ ਕੰਟਰੀ ਚ ਆ ਰਹੇ ਹੈਗੇ ਹੋ। ਪਰ at the same time ਆਪਾਂ ਉਹਨਾਂ ਨੂੰ ਕਿਵੇਂ ਪ੍ਰੋਟੈਕਟ ਕਰੀਏ ਜਿਹੜੀ ਐਕਸਪਲੋਟੇਸ਼ਨ ਆਪਾਂ ਦੇਖਦੇ ਹੈਗੇ ਆ during their experience, I mean throughout the Peel region ਆਪਾਂ ਦੇਖਿਆ ਹੈਗਾ ਆ ਇਹ for many years ਤੇ ਅਸੀਂ very directly working now to make sure ਕਿ ਇਹ ਜਿਹਾ challenges ਜਿਹੜੇ ਆਪਣੇ international students ਹੈਗੇ ਉਹਨਾਂ ਨੂੰ ਨਾ ਹੋਣ, because we need to make sure that learning institutions ਜਿਹੜੇ colleges universities accept ਵੀ ਕਰ ਰਹੇ ਹੈਗੇ ਆ, do they have the capacity, ਉਹਨਾਂ ਕੋਲ housing capacity ਹੈਗੀ ਹੈ, ਉਹਨਾਂ ਕੋਲ ਜਿਹੜੀ ਕਿ support system ਹੈਗਾ ਆ, because they make a lot of money. And I think we need to make sure that all experience apne students know to have a good experience, and they can study, then they can get their work permit, and they can eventually have a life here. But we need to make sure that jehde bad actors hage ne, jehdi fraudulent activity hegi a, we are really going down on them to make sure that this doesn't happen again. ਜੀ ਤੇ ਬਿਲਕੁਲ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਫਾਈਨੈਂਸ਼ੀਅਲੀ ਜ਼ਰੂਰ ਸਟਰੋਂਗ ਹੋਣਾ ਚਾਹੀਦਾ ਹੈ, ਇਸੇ ਲਈ ਸਰਕਾਰ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਤੇ ਚੰਗੀ ਗੱਲ ਵੀ ਆ। ਤੇ ਕਮਲ ਜੀ ਜਾਂਦੇ ਜਾਂਦੇ ਬਸ ਮੈਂ ਇਹ ਪੁੱਛਣਾ ਚਾਹੂੰ ਕਿ ਤੁਸੀਂ ਹੋਰ ਕੋਈ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ? ਜੀ ਬਿਲਕੁਲ, ਮੈਂ ਆਹੀ ਕਹਿਣਾ ਚਾਹੂੰਗੀ ਕਿ ਆਹ ਸਾਲ ਕਾਫੀ ਸਾਡਾ ਵਧੀਆ ਨਿਕਲਿਆ ਹੈਗਾ ਆ। ਆਈ ਨੋ ਦੇਅਰਸ ਬੀਨ ਮੈਨੀ ਚੈਲੰਜਸ ਐਜ਼ ਵੈਲ, ਪਰ ਆਪਾਂ ਦੇਖ ਰਹੇ ਹੈਗੇ ਆ ਪੈਂਡੈਮਿਕ ਤੋਂ ਬਾਅਦ ਜਦ ਗਲੋਬਲ ਇਨਫਲੇਸ਼ਨ ਹੈਗੀ, there are certainly challenges and I think we all recognize that, ਪਰ ਸਾਡੀ ਲਿਬਰਲ ਸਰਕਾਰ ਹਮੇਸ਼ਾ ਅੰਡਰ ਦ ਲੀਡਰਸ਼ਿਪ ਆਫ ਸਾਡੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਹਮੇਸ਼ਾ ਹੀ ਆਪਣੇ ਕੈਨੇਡੀਅਨਸ ਲਈ ਖੜੀ ਹੈਗੀ ਆ। ਬਜ਼ੁਰਗਾਂ ਤੋਂ ਲੈ ਕੇ ਸਟੂਡੈਂਟਸ ਤੱਕ, ਵਰਕਰਸ ਤੋਂ ਲੈ ਕੇ ਸਮਾਲ ਬਿਜ਼ਨੈਸਿਸ ਦੇ ਅਸੀਂ ਟੈਕਸਿਸ ਕੱਟ ਕੀਤੇ। ਇਨਫੈਕਟ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਜੀ, ਅਸੀਂ ਜਿਹੜੀ ਕ੍ਰੈਡਿਟ ਕਾਰਡ ਫੀਸ ਹੁੰਦੀਆਂ ਨੇ ਜਿਹੜੇ ਸਮਾਲ ਬਿਜ਼ਨੈਸਿਸ, ਉਹ ਅਸੀਂ ਬਹੁਤ ਰਿਡਿਊਸ ਕਰਤੀ ਹੈਗੀ ਆ। These are real things ਕਿ ਸਾਡੀ ਸਰਕਾਰ ਹਮੇਸ਼ਾ ਹੀ ਆਪਣੇ ਕੈਨੇਡੀਅਨਸ ਲਈ ਖੜੀ ਹੈਗੀ ਹੈ। ਜਿਹੜੀ ਆਮ ਆਦਮੀ ਹੈਗਾ ਆ, ਮਿਡਲ ਕਲਾਸ ਇੰਡੀਵਿਜੂਅਲਸ ਹੈਗੇ ਆ, ਸਟੂਡੈਂਟਸ ਤੋਂ ਲੈ ਕੇ ਬੱਚਿਆਂ ਤੱਕ, ਸੀਨੀਅਰਸ ਤੋਂ ਲੈ ਕੇ ਆਪਣੇ ਬਿਜ਼ਨੈਸਿਸ ਤੱਕ, ਵਰਕਰਸ ਤੋਂ ਲੈ ਕੇ, we're always there to support Canadians, and I think there's so much more work to do and we're going to continue to do that, but I think we should be really concerned about ਜੀ ਆਪਾਂ ਜਿਹੜੀ Conservative Party of Canada under Pierre Poilievre ਜਿਹੜੇ ਕੱਟਸ ਲੈ ਕੇ ਆਉਣਾ ਚਾਹੁੰਦੇ ਹੈਗੇ ਨੇ, ਜਿਹੜੇ ਕਿ ਅਪੋਜ਼ ਕਰ ਰਹੇ ਹੈਗੇ ਨੇ, very ਜਿਹੜੇ ਆਪਣੇ ਮੈਜਰਸ ਲੈ ਕੇ ਆ ਰਹੇ ਹੈਗੇ ਆ, we need to ensure ਕਿ ਜਿਹੜਾ ਇਹ ਮੈਗਾ ਸਟਾਈਲ ਅਮਰੀਕਨ ਸਟਾਈਲ ਪੋਲਿਟਿਕਸ ਲੈ ਕੇ ਆ ਰਹੇ ਹੈ ਕੈਨੇਡਾ ਦੇ ਅੰਦਰ, ਇਹ ਬਹੁਤ ਡੇਂਜਰਸ ਹੈਗਾ ਆ। So I think as Canadians we should recognize that and just know that we continue to work with all Canadians, ਤੇ ਸਾਡੇ ਹੀ ਸਾਰੇ ਹੀ ਕਮਿਊਨਿਟੀ ਦਾ ਹਮਦਰਦ ਦਾ ਤੇ ਸਾਰੇ ਹੀ ਜਿੰਨੇ ਸਰੋਤੇ ਸੁਣ ਰਹੇ ਹੈਗੇ, ਮੇਰੇ ਵੱਲੋਂ ਬਹੁਤ ਬਹੁਤ ਪਿਆਰ, ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਨਵੇਂ ਸਾਲ ਦੀ holiday seasons is upon us, very happy holidays, merry Christmas ਤੇ ਨਵਾਂ ਸਾਲ ਹੋਪ ਕਰਦੇ ਹਾਂ ਕਿ ਹੋਰ ਚੜ੍ਹਦੀ ਕਲਾ ਚ ਹੋਰ ਤੁਹਾਨੂੰ ਪ੍ਰੋਸਪੈਰਿਟੀਜ਼ ਅਤੇ ਸਕਸੈਸ ਲੈ ਕੇ ਆਵੇ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਕਮਲ ਜੀ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ, ਤੇ ਮੇਰੇ ਵੱਲੋਂ ਤੁਹਾਨੂੰ ਵੀ ਮੈਰੀ ਕ੍ਰਿਸਮਸ ਤੇ ਹੈਪੀ ਨਿਊ ਈਅਰ। ਥੈਂਕ ਯੂ ਜੀ, ਵੈਰੀ ਕਾਈਂਡ ਆਫ ਯੂ। ਥੈਂਕ ਯੂ ਤੁਹਾਨੂੰ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।